ਪਹਿਲਾਂ ਤਾਂ ਮੈਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣੀਆਂ ਚਾਹੁੰਦਾ ਹਾਂ ਕਿ ਅੱਜ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜਾ ਉਹਨਾਂ ਵੱਲੋਂ ਜਿਹੜਾ ਸਹੁੰ ਚੁੱਕ ਸਮਾਗਮ ਸੀ ਅੱਜ ਉਹ ਸਰਕਾਰ ਨੇ ਜਿਹੜਾ ਉਹਨਾਂ ਨੂੰ ਸਹੁੰ ਚੁਕਾਈ ਗਈ ਆ ਤੇ ਪੂਰੀ ਸਿੱਖ ਕੌਮ ਦੇ ਵਿੱਚ ਹਰ ਵਰਗ ਦੇ ਵਿੱਚ ਇਹ ਜਿਹੜੀ ਖੁਸ਼ੀ ਦੀ ਲਹਿਰ ਆ ਤੇ ਅਸੀਂ ਅੱਜ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਹੜਾ ਉਹਨਾਂ ਨੇ ਅੱਜ ਸਾਨੂੰ ਜਿਹੜਾ ਇਹ ਸਹੁੰ ਚੁੱਕ ਭਾਈ ਸਾਹਿਬ ਨੂੰ ਜਿਹੜਾ ਸਹੁੰ ਚੁੱਕ ਸਮਾਗਮ ਦਿੱਤਾ ਬਿਲਕੁਲ ਜੀ ਗੱਲ ਕਰ ਲਈ ਅੱਜ ਜਿਵੇਂ ਮੱਸਿਆ ਦਾ ਵੀ ਦਿਹਾੜਾ ਹੈ ਔਰ ਕਿਤੇ ਨਾ ਕਿਤੇ ਜਿਹੜੇ ਕਸਬੇ ਜ਼ਰੂਰ ਬੰਦ ਹੁੰਦੇ ਨੇ ਲੋਕ ਵੱਡੀ ਗਿਣਤੀ ਚ ਦਰਬਾਰ ਸਾਹਿਬ ਵਿਖੇ ਨਮਸਤਕ ਹੋਣ ਦੇ ਲਈ ਆਉਂਦੇ ਨੇ ਔਰ ਕਿਸ ਤਰ੍ਹਾਂ ਦੇਖਦੇ ਹੋ ਸੰਗਤਾਂ ਦਾ ਹਜ਼ੂਰ ਵੀ ਵੱਡੀ ਗਿਣਤੀ ਦਰਬਾਰ ਸਾਹਿਬ ਪਹੁੰਚ ਰਿਹਾ ਤੇ ਔਰ ਸ਼ਾਮ ਨੂੰ ਕੀ ਅਸਤਬਾਜੀ ਦੀ ਪ੍ਰਕਿਰਿਆ ਵੀ ਜਿਹੜੀ ਹੋਵੇਗੀ ਜੀ ਦੇਖੋ ਜੀ ਅੱਜ ਜਿਹੜਾ ਤਰਨ ਤਾਰਨ ਸ਼ਹਿਰ ਖਡੂਰ ਹਲਕਾ ਸਾਹਿਬ ਜਿਹੜਾ ਵਾ ਵੀ ਪੂਰੀ ਇਹ ਜਿਹੜੇ ਸਾਡੇ ਨੌ ਹਲਕਿਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਆ ਪੂਰੀ ਸਿੱਖ ਕੌਮ ਦੇ ਵਿੱਚ ਬਹੁਤ ਜ਼ਿਆਦਾ ਲਹਿਰ ਆ ਤੇ ਅਸੀਂ ਅੱਜ ਇੱਥੇ ਜਿਹੜਾ ਪ੍ਰੋਗਰਾਮ ਰੱਖਿਆ ਵਾ ਉਹ ਅਸੀਂ ਲੱਡੂਆਂ ਦਾ ਜਿਹੜਾ ਰੱਖਿਆ ਵਾ ਸ਼ਾਮ ਦੇ ਅਸੀਂ ਅੱਜ ਜਿਹੜਾ ਅਸਤਬਾਈ ਦਾ ਪ੍ਰੋਗਰਾਮ ਰੱਖਿਆ ਵਾ ਦੇਖੋ ਜੀ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਰੌਣਕਾਂ ਵਾ ਜਿਹੜੀਆਂ ਲੱਗੀਆਂ ਹੋਈਆਂ ਵਾ ਉਹ ਅਸੀਂ ਸਰਕਾਰ ਨੂੰ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇੱਕ ਜਿਹੜਾ ਭਾਈ ਸਾਹਿਬ ਨੇ ਇੱਕ ਨਸ਼ਿਆਂ ਦਾ ਮੁੱਦੇ ਤੇ ਰੱਖ ਕੇ ਜਿਹੜੀ ਇੱਕ ਜਿਹੜੀ ਵਹੀਰ ਚਲਾਈ ਸੀ ਇਹਨਾਂ ਨੇ ਅਸੀਂ ਮੰਗ ਕਰਦੇ ਆ ਵੀ ਉਹ ਦੁਬਾਰਾ ਇੱਕ ਵਹੀਰ ਚਲਾ ਕੇ ਜਿਹੜੇ ਨਸ਼ੇ ਦੇ ਜਿਹੜੇ ਲੋਕ ਜਿਹੜੇ ਕੋਰਟ ਤੇ ਜਿਹੜੇ ਪਏ ਨੇ ਉਹਨਾਂ ਨੂੰ ਇੱਕ ਦਲਦਲ ਦੇ ਵਿੱਚ ਕੱਢਿਆ ਜਾਵੇ ਤੇ ਸਾਡੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਨੂੰ ਜਿਹੜਾ ਜਲਦੀ ਜਿਹਾ ਬਾਹਰ ਰਿਹਾ ਕੀਤਾ ਜਾਵੇ ਸਾਨੂੰ ਬਿਲਕੁਲ ਅੰਮ੍ਰਿਤਪਾਲ ਸਿੰਘ ਨਾਲ ਦੀ ਗੱਲ ਕਰ ਲਈਏ ਤਾਂ ਲਗਾਤਾਰ ਜਿਵੇਂ ਪਹਿਲਾਂ ਜਦੋਂ ਜਿੱਤ ਗਏ ਇੱਥੋਂ ਵੱਡੀ ਗਿਣਤੀ ਦੇ ਵਿੱਚ ਵੱਡੀ ਲੀਡ ਦੇ ਨਾਲ ਜਿੱਤੇ ਨੇ ਉਸ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਸੀਗੀ ਕਿਤੇ ਸਹੁੰ ਕਿਤੇ ਚੁੱਕਣਗੇ ਔਰ ਕਿਸ ਤਰੀਕੇ ਦੇ ਨਾਲ ਤਰੀਕੇ ਜਿਵੇਂ ਅੱਜ 5 ਤਰੀਕ ਆ ਗਈ ਔਰ 5 ਤਰੀਕ ਸਹੁੰ ਚੁੱਕਣ ਜਾ ਰਹੇ ਨੇ ਕਿਸ ਤਰ੍ਹਾਂ ਦੇਖਦੇ ਹੋ ਨਸ਼ਿਆਂ ਦੇ ਮੁੱਦੇ ਤੇ ਗੱਲਬਾਤ ਤੁਸੀਂ ਉਹਨਾਂ ਦੇ ਨਾਲ ਜਦੋਂ ਖਾਲਸਾ ਵਿਹਾਰ ਚੱਲਦਾ ਸੀ ਉਦੋਂ ਵੀ ਵੱਡੀ ਗਿਣਤੀ 'ਚ ਲੋਕ ਸ਼ਾਮਲ ਹੁੰਦੇ ਸੀ ਔਰ ਨਸ਼ਿਆਂ ਦੇ ਮੁੱਦੇ ਤੇ ਲਗਾਤਾਰ ਗੱਲਬਾਤ ਹੁੰਦੀ ਸੀ ਹੁਣ ਕੀ ਲੱਗਦਾ ਹੈ ਕਿ ਡਿਵੈਲਪਮੈਂਟ ਦੇ ਨਾਲ ਨਾਲ ਨਸ਼ਿਆਂ ਦੇ ਮੁੱਦੇ ਨੂੰ ਨਸ਼ਿਆਂ ਦੇ ਅਹਿਮ ਕੋਡ ਨੂੰ ਵੀ ਜਿਹੜਾ ਉੱਥੋਂ ਖਤਮ ਕੀਤਾ ਜਾਊਗਾ ਬਿਲਕੁਲ ਜੀ ਬਿਲਕੁਲ ਇਹ ਜਦੋਂ ਆਪਣੀ ਇੱਥੋਂ ਇਲੈਕਸ਼ਨ ਸਟਾਈ ਉਦੋਂ ਵੀ ਤਕਰੀਬਨ ਸਾਰੀਆਂ ਟੀਮਾਂ ਬਣ ਚੁੱਕੀਆਂ ਸੀ ਉਹੋ ਜਿਹੜੀਆਂ ਟੀਮਾਂ ਇਲੈਕਸ਼ਨ ਦੇ ਵਿੱਚ ਕੰਮ ਕੀਤਾ ਉਹੋ ਟੀਮਾਂ ਜਿਹੜੀਆਂ ਨਸ਼ੇ ਦੇ ਬਰਖਲਾਫ ਸਰਕਾਰ ਜਿਹੜੀਆਂ ਟੀਮਾਂ ਕੰਮ ਕਰਨਗੀਆਂ ਹਰ ਇੱਕ ਵਾਰਡ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਉਹ ਟੀਮਾਂ ਬਣੀਆਂ ਹੋਈਆਂ ਤੇ ਉਹਦਾ ਤੁਸੀਂ ਅਸਰ ਵੀ ਵੇਖਣਾ ਚਾਲੂ ਹੋ ਗਿਆ ਹੋਊਗਾ ਹੁਣ ਜਿਹੜਾ ਅੱਗੇ ਨਾਲੋਂ ਬਹੁਤ ਜਿਹੜਾ ਫਰਕ ਜਿਹੜਾ ਪੈ ਚੁੱਕਾ ਕਿਉਂਕਿ ਜਿਹੜੀਆਂ ਸਾਡੀਆਂ ਟੀਮਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਜਿੰਨੀਆਂ ਵੀ ਟੀਮਾਂ ਉਹ ਆਪ ਅਗਵਾਈ ਕਰ ਰਹੀਆਂ ਨਸ਼ੇ ਦੇ ਬਰਖਲਾਫ ਕਿਉਂਕਿ ਜਿਹੜਾ ਕੋਈ ਬੰਦਾ ਹੋਵੇਗਾ ਕੋਈ ਕੰਮ ਉਹਨੂੰ ਮਤਲਬ ਬਖਸ਼ਿਆ ਨਹੀਂ ਜਾਊਗਾ ਉਹਨੂੰ ਚੁੱਕ ਕੇ ਪੁਲਿਸ ਦੇ ਹਵਾਲੇ ਕੀਤਾ ਜਾਊਗਾ ਉਹਨਾਂ ਦੇ ਉੱਤੇ ਪਰਚੇ ਦਰਜ ਹੋਣਗੇ ਜੇ ਫਿਰ ਵੀ ਕੋਈ ਫੇਰ ਜੇ ਸਟਾਲਿੰਗ ਕਰਦਾ ਸਾਡੀਆਂ ਜਿਹੜੀਆਂ ਟੀਮਾਂ ਵਾ ਉਹਨੂੰ ਫੜ ਕੇ ਫਿਰ ਪੁਲਿਸ ਦੇ ਹਵਾਲੇ ਕਰਨਾ ਬਿਲਕੁਲ ਬਾਬਾ ਜੀ ਵੀ ਤੇ ਬੜੇ ਪੁਰਾਣੇ ਔਰ ਤੁਸੀਂ ਕਈ ਜਥੇਬੰਦੀਆਂ ਨਾਲ ਬਾਬਾ ਜੁੜੇ ਰਹੇ ਲੰਬੇ ਚਿਰ ਤੋਂ ਔਰ ਕਿਸ ਤਰ੍ਹਾਂ ਦੇਖਦੇ ਹੁਣ ਕਿ ਨਸ਼ੇ ਦੇ ਮੁੱਦੇ ਤੇ ਕੰਮ ਹੋਏਗਾ ਔਰ ਉਸ ਦੇ ਨਾਲ ਡਿਵੈਲਪਮੈਂਟ ਦੀ ਗੱਲ ਕਰ ਰਹੀ ਹੈ ਖਡੂਰ ਸਾਹਿਬ ਦੇ ਵਿੱਚ ਲਗਾਤਾਰ ਡਿਵੈਲਪਮੈਂਟ ਦੀ ਗੱਲ ਆਉਂਦੀ ਸੀ ਕਿ ਐਮਪੀ ਬਣ ਕੇ ਨਜ਼ਰ ਨਹੀਂ ਆਉਂਦੇ ਅੱਜ ਜਿਵੇਂ ਸਹੁੰ ਚੁੱਕਣ ਜਾ ਰਹੇ ਨੇ ਅੰਮ੍ਰਿਤਪਾਲ ਸਿੰਘ ਹੋਣੀ ਕਿਸ ਤਰ੍ਹਾਂ ਦੇਖਦੇ ਹੋ ਉਹਦੀ ਬੇਨਤੀ ਆ ਮੈਂ ਬਾਬਾ ਦਰਸ਼ਨ ਸਿੰਘ ਸਰ ਪ੍ਰੋਫੈਸਰ ਮਨੁੱਖੀ ਰਿਕਾਰਡ ਸਾਹਿਬ ਜੀ ਦੇ ਬੇਟੇ ਜਿਸ ਤੇ ਪੰਜਾਬ ਕੰਮ ਦਾ ਖੇਤਰ ਆਲ ਇੰਡੀਆ ਜੋ ਸਹੁੰ ਚੁੱਕ ਸਮਾਗਮ ਹੋ ਰਿਹਾ ਹੈ ਉਹ ਬਹੁਤ ਵਧੀਆ ਖੁਸ਼ੀ ਦੀ ਗੱਲ ਆ ਪਰ ਇੱਥੇ ਮੈਂ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਬੇਨਤੀ ਚੇਤਾਵਨੀ ਦਿੰਦਾ ਤੁਸੀਂ ਅੱਖਾਂ ਮੀਟੀਆਂ ਹੋਈਆਂ ਵਾ ਕਿ ਸਾਡੇ ਦੇਸ਼ ਦਾ ਲੋਕਤੰਤਰ ਸੰਵਿਧਾਨ ਹੈ ਜਿਹੜਾ ਮੈਂਬਰ ਪਾਰਲੀਮੈਂਟ ਜਿੱਤ ਜਾਵੇ ਉਹਨੂੰ ਰਿਹਾ ਕੀਤਾ ਜਾਂਦਾ ਹੈ ਮੋਹਨ ਸਿੰਘ ਟੁੱਡੂ ਰਿਹਾ ਕੀਤਾ ਗਿਆ ਯਾਰਾ ਸਿੰਘ ਗਿੱਲ ਨੂੰ ਰਿਹਾ ਕੀਤਾ ਗਿਆ ਸਿਮਰਜੀਤ ਸਿੰਘ ਮਾਨ ਨੂੰ ਰਿਹਾ ਕੀਤਾ ਗਿਆ ਅਤੇ ਇੱਕ ਦੋ ਹੋਰ ਇੱਕ ਨੁਮਾਇੰਦਾ ਇਲੈਕਸ਼ਨ ਦਿੱਤੇ ਸਨ ਜ਼ਿਲ੍ਹਾ ਦੇ ਵਿੱਚ ਉਹ ਸਾਰੇ ਕੇਸ ਖਤਮ ਹੋ ਜਾਂਦੇ ਹਨ ਪਰ ਜਿਹੜੀ ਇੱਥੋਂ ਦੀ ਬੇਕੂਫ ਮੈਂ ਬੇਕੂਫਾ ਮੁੱਖ ਮੰਤਰੀ ਪੰਜਾਬ ਨੂੰ ਭਾਵੇਂ ਤੇ ਪਰਚਾ ਦਰਜ ਕਰ ਦਿਓ ਕੋਈ ਪਰਵਾਹ ਨਹੀਂ ਬੇਕੂਫ ਬਿਲਕੁਲ ਜੇ ਆਪਾਂ ਇੱਕ ਹੋਰ ਗੱਲ ਲੈ ਲਈਏ ਕਿ ਨਸ਼ਿਆਂ ਦੇ ਮੁੱਦੇ ਤੇ ਕਹਿੰਦੇ ਨੇ ਅਹਿਮ ਕੀ ਗੱਲਬਾਤ ਹੋਏਗੀ ਕਿਉਂਕਿ ਲਾਈ ਚੱਲ ਉਹਦੇ ਚ ਬੇਨਤੀ ਆ ਵੀ ਨਸ਼ਿਆਂ ਦੇ ਮੁੱਦੇ ਜੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਂਦੇ ਹਨ ਤਕਰੀਬਨ ਬਹੁਤ ਜ਼ਿਆਦਾ ਸੁਧਾਰ ਹੋਏਗਾ
ਇਹਨਾਂ ਸਰਕਾਰਾਂ ਦੇ ਵਾਸਤੇ ਦੀ ਗੱਲ ਨਹੀਂ। ਇਹ ਪਾਵਰ ਜਨਤਾ ਨੂੰ ਦੇ ਦਿਓ, ਨਸ਼ਾ ਤੇ ਘੰਟਾ ਵੀ ਜ਼ਿਆਦਾ ਤੇ ਘੰਟੇ ਤੋਂ ਪਹਿਲਾਂ ਖਤਮ ਹੋ ਜਾਣਗੇ ਜਾਂ ਪਾਵਰ ਦੇ ਦਿਓ। ਜੇ ਪ੍ਰਸ਼ਾਸਨ ਕੋਲ ਪਾਵਰ ਨਹੀਂ ਹੈਗੀ, ਅਸੀਂ ਨਹੀਂ ਕਹਿੰਦੇ ਵੀ ਨਹੀਂ ਹੈਗੀ ਆ, ਪਰ ਚਲਾਉਣ ਦੇ ਸਮਰੱਥ ਨਹੀਂ ਹੈਗੇ। ਜਨਤਾ ਨੂੰ ਪਾਵਰ ਦੇ ਦਿਓ, ਭਾਈ ਅਮਰਪਾਲ ਸਿੰਘ ਆ ਕੇ ਵਿਚਰਨ, ਉਹ ਹਰ ਧਰਮ ਨੂੰ ਹਰ ਵਰਗ ਨੂੰ ਆਪਣੇ ਗਾਡਾ ਲਾ ਕੇ ਤੁਰਨਗੇ ਅਤੇ ਆਪਣੀ ਦੋ ਜਵਾਨੀ ਨਸ਼ਾ ਤੋਂ ਬਚਾਉਣ ਦੀ ਪੂਰੀ